बिस्मिल्लाहिर्रहमानिर्रहीम, अस्सलाम अलैकुम। मेरे वालों सारे मेरे भैन ते भरावां नूं अल्लाह पाक हमेशा तुहानूं खुश रखे, आबाद रखे। जिहड़े दुख तकलीफां अल्लाह पाक थोड़े दूर करे, थोड़ी जिंदगी खुशियां ही खुशियां भर दे। आमीन सुम्मा आमीन। वीडियो शुरू करने से पहले एक रिक्वेस्ट है, अगर तुम सारा चैनल देसी विलेज ब्लॉग सब्सक्राइब नहीं किया तो अनसब्सक्राइब कर लो, जो बैल का बटन इन प्रेस कर लो ताकि सारी आने वाली हर वीडियो बर वक्त तुहानूं मिल सके। अच्छा जी, सुबह सुबह का टाइम है, नाश्ता किया, नाश्ता करके बर्तन धोते आ। बर्तना की टोकरी आ मैं इतने रख ली, क्योंकि फिर अंदर जाना पैंता से, इस करके मैं इतने रख ली। कमरिया दोनों से झाड़ू फेरिया, तो हूँ मैं धो रही हूँ फर्श, तो फर्श धो के मैं लगानी हूँ मशीन। अज सुबह टाइम ना उठ गई सी, जिस करके टाइम ना काम जेहड़े ना खत्म कर ले। धुप बिल्कुल नहीं निकली, धुंद पई हुई है। हूँ फर्श धो के मैं लगा मशीन, तो देखने लगा भाई इन्हें कहें तो पानी जो है ना गाया हो रहा, पानी बिल्कुल गाया नहीं हो रहा। देखने भैन भाई ने दिखाया से कि जो ना दो पाइप वो सब्जियाँ भी जा रहे, पानी सब्जी जा रहे। वैसे भी पाइप लगाना पैदा तो उस करके फिर मेरा फर्श धो गया वो, क्योंकि अगर पराठा मैं बनाओ तो सारे बनाओ तो फिर जरा सुखे पैदा है, तो इस करके ना सूची मारनी चंकी, फिर इस करके मैं दूसरे दूसरे दिन फर्श धो लेंगी। सुबह सुबह का टाइम है, धूप जी बिल्कुल नहीं निकली हुई होती है। अब मैं टाइम ना उठी थी, मैं तो जगह कपड़े धोने फर्श सारे जमा हुए, अब मैं लगानी मशीन, अब मैं हाथ नहीं धो लेनी, अब जमा हुए करके अब मैं मशीन लगा लेनी। नारियल मशीन च पिया से पानी भी निका निकल आया वा, मैं तो मैं सोच लगा लवा फ्रिज, तो फ्रिज उस साइड पर कर दी, अगर ना फ्रिज का शूज निकाल के तो फिर लगानी पैंती सी, तो हूँ फ्रिज उधर है तो मैं इतने लगाई है। नाले सर्दियाँ अगर झट फ्रिज बंद भी हो जाए तो कोई दिक्कत नहीं है। झाड़ू फेरिया सी, ये चीज़ा जड़ियाँ सारियाँ सैट करके रख दी, बिस्तरा किट्ठे करके रख दी, मशीन तय हो जाता, मशीन लगी है, तो जोड़े बंद काम करने वाले कोई कर लेंगे। पहले हूँ जो मैं मेज सैट कर देव, इन्हें तो जो कपड़ा पाने वाला वा वो मैं पा दिनी हाँ, क्योंकि फिर अगे पिछे फिर जो ना झाड़ू फेरना पा है। कपड़े धुपे हुए लेकिन ये मैं अम्मी जी उन्होंने लग गई सी, इस तरह ही पे आ, ये फिर मैं बाद चाह सैट करके इन्हों रख दी हाँ। यह जी पीढ़ी आ ये भी मैं बाहर रख दी हाँ। गर्म चादर चौधरी सब उन्होंने धोने वाली सी, इस करके वह धोती है, तो फिर यह जरा ना कंबल लैके बैठ जाते हैं, तो कंबल की तह लगा लैनी हाँ, तो रजाई की भी तह लगा लैनी हाँ। अच्छा जी, ए देखो मैं फर्श धोता ना, सारा पानी जोड़ा ना उस पैप थानी इधर सारा जड़े ना बनाई है खाली जी, तो यह सारा आलू दी दो वट्टा भरिया गई, तो हूँ जो मैं कपड़े धोने वो भी जोड़ा पानी है ना मैं वेड़े च रखी कपड़े ने तारूँगी, क्योंकि यह जो दो वट्टा रहा ये भी भर जा गई। यह जगह ना थोड़ी जी
ਇੱਥੇ ਉੱਚੀ ਆ ਇਹ ਜਗ੍ਹਾ, ਇੱਥੇ ਮੈਂ ਜਿਹੜਾ ਨਾ ਸੈੱਟ ਕਰ ਦਿੰਦੀ ਹਾਂ। ਇੱਥੋਂ ਦੀ ਨਾ ਪਾਣੀ ਲੰਘ ਜਾਏਗਾ, ਦੋ ਵੱਟਾਂ ਭਰੀਆਂ ਗਈਆਂ ਵਾ, ਦੋ ਇਹ ਵੀ ਭਰਨੀਆਂ ਵਾ, ਅਤੇ ਪੈਪ ਚਲਾ ਕੇ ਥੋੜ੍ਹੀ ਦੇਰ ਰੱਖ ਦੂੰਗੀ, ਨਹੀਂ ਫਿਰ ਇੱਧਰਲੇ ਪੈਪ ਠਣੀ ਕਰੂੰਗੀ। ਪੈਪ ਜਿਹੜਾ ਨਿਊ ਲਿਆਂਦਾ ਨਵਾਂ ਲਗਾਉਣਾ ਪੈਣਾ ਵਾ, ਛੋਟਾ ਪੈਪ ਆ, ਇੱਥੇ ਤੱਕ ਆਉਣਾ ਨਹੀਂ ਹੈ। ਫਿਰ ਇਹ ਵਾਲੀ ਸਬਜ਼ੀ ਵੀ ਭਰਨੀ ਹੈ, ਖਾਦ ਦਾ ਛੱਟਾ ਲਗਾ ਕੇ, ਤਰੇਲ ਇੰਨੀ ਜ਼ਿਆਦਾ ਪਈ ਹੋਈ ਆ ਬਿਲਕੁਲ, ਜਿਹੜਾ ਨਾ ਧੁੱਪ ਨਹੀਂ ਨਿਕਲੀ ਹੋਈ, ਅਲੱਗ ਸੋਹਣਿਆ ਧੁੱਪ ਨਿਕਲਿਆ ਅਤੇ ਕੱਪੜੇ ਜਿਹੜੇ ਨਾ ਸੁੱਕ ਜਾਣ। ਅੱਛਾ ਜੀ, ਤਰੇਲ ਦਿਖਾਲਦੀ ਮੈਂ ਆਪਣੇ ਭੈਣ ਭਾਈਆਂ ਨੂੰ, ਕਿੰਨੀ ਤਰੇਲ ਪਈ ਹੋਈ ਆ, ਆਏ ਵਾਈਪਰ ਦੀਆਂ, ਪਤਾ ਨਹੀਂ ਕਿਹੜੇ ਬੱਚੇ ਨੇ ਲਿਆ ਕੇ ਆ ਸਿੱਟੀਆਂ ਹੋਈਆਂ ਮੁੱਠਾਂ, ਦੋ ਵਾਈਪਰ 'ਚ ਸਭ ਨੇ ਨਵੇਂ ਲਿਆ ਕੇ ਸੀ, ਉਹ ਮੁੱਠਾਂ ਉਹ ਪਈਆਂ ਵਾ। ਤਰੇਲ ਦੇਖੋ ਕਿੰਨੀ ਪਈ ਹੋਈ ਆ, ਇਹ ਦੇਖੋ ਹੱਥ 'ਤੇ ਸਾਰਾ ਪਾਣੀ ਲੱਗਦਾ ਠੰਡਾ। ਹੁਣ ਜਿਹੜਾ ਨਾ ਕਿੰਨੂ ਵੀ ਸਹੀ ਹੁੰਦੇ ਜਾਂਦੇ ਆ, ਜਿੰਨਾ ਮਤਲਬ ਕੋਰਾ ਪਿਆ ਉਨੇ ਸਹੀ ਹੋ ਜਾਣੇ ਆ। ਸ਼ੁਕਰ ਆ ਸੂਰਜ ਜਿਹੜਾ ਨਾ ਨਿਕਲਣ ਦਿਆ ਵਾਲਾ ਸੋਹਣਾ ਨਿਕਲਿਆ ਵੇ, ਕਿਉਂਕਿ ਬਹੁਤ ਜ਼ਿਆਦਾ ਨਾ ਸਰਦੀ ਲੱਗਣ ਪਈ ਆ। ਅੱਛਾ ਜੀ, ਹੁਣ ਮੈਂ ਹੋਰ ਥੋੜ੍ਹਾ ਪੈਪ ਚਲਾਉਂਗੀ, ਇਹ ਵਾਲੀ ਸਬਜ਼ੀ ਜਿਹੜਾ ਨਾ ਭਰ ਜੂਗੀ। ਅੱਛਾ ਜੀ, ਹੁਣ ਮੈਂ ਲਗਾ ਲੈਂਦੀ ਹਾਂ, ਇੱਕ ਚੱਪਲ ਰੱਖੀ ਆ, ਫਿਰ ਮੈਂ ਬੰਨ ਦਿੱਤੀ, ਇਹ ਪਾ ਲੈਂਦੀ ਹਾਂ, ਇਹ ਜਿਹੜੀ ਆ ਫਿਰ ਮਿੱਟੀ ਨਹੀਂ ਲੱਗਦੀ ਅੰਦਰ। ਹੁਣ ਮੈਂ ਝਾੜੂ ਫੇਰ ਕੇ ਹਟੀ ਹਾਂ। ਹੁਣ ਜਿਹੜਾ ਕਰਨੀ ਅੰਮੀ ਜੀ ਉਹਨਾਂ ਨਾਲ ਫੋਨ 'ਤੇ ਗੱਲ, ਜਿਹਦੇ ਤੀਕਰ ਪਹਿਲਾਂ ਪੂਰ ਕੱਪੜਿਆਂ ਦਾ ਨਹੀਂ ਧੁੱਪਦਾ, ਕਿਉਂਕਿ ਹੋਰ ਤਾਂ ਮੈਂ ਸਾਰੇ ਕੰਮ ਜਿਹੜਾ ਨਾ ਬਿਲਕੁਲ ਕਰ ਲਏ ਆ। ਅੰਮੀ ਜੀ ਉਹਨਾਂ ਨਾਲ ਗੱਲ ਕਰਦੀ ਹਾਂ, ਫਿਰ ਇਹ ਕੱਪੜੇ ਚਾਦਰਾਂ ਰਹਿ ਗਈਆਂ ਚਾਰਪਾਈਆਂ ਦੀਆਂ ਧੋਣੀਆਂ ਵਾ, ਦਿਖਾਲਦੀਆਂ ਜਿਹੜੀਆਂ ਨਵੇਂ ਆ ਨਾ ਚਾਰਪਾਈਆਂ, ਉਹਨਾਂ 'ਤੇ ਚਾਦਰਾਂ ਪਾਈਆਂ ਸੀ ਅਤੇ ਫਿਰ ਮਹਿਮਾਨ ਆਉਣੇ ਕਰਕੇ ਉੱਧਰ ਲਗਾਈਆਂ ਸੀ, ਅਤੇ ਫਿਰ ਮੈਂ ਕਿਹਾ ਸੀ ਇਹਨਾਂ ਨੂੰ ਨਾ ਧੋ ਕੇ ਪਾ ਦੂੰਗੀ, ਇੱਕੋ ਚਾਰ ਪਈ ਆ ਦੂਸਰੀਆਂ ਦੂਸਰੇ ਰੂਮ 'ਚ। ਅੱਛਾ ਜੀ, ਪਹਿਲੇ ਪੂਰ ਕੱਪੜਿਆਂ ਦਾ ਧੁੱਪ ਗਿਆ ਵਾ, ਮੈਂ ਹੁਣ ਨਾ ਉਸ ਜਗ੍ਹਾ 'ਤੇ ਨਹੀਂ ਧੋਊਂਗੀ, ਇਸ ਜਗ੍ਹਾ 'ਤੇ ਧੋਊਂਗੀ, ਕਿਉਂਕਿ ਪਾਣੀ ਜਿਹੜਾ ਮਤਲਬ ਹੈ ਨਾ ਉਹ ਉੱਧਰ ਚਲਿਆ ਜਾਏ ਸਬਜ਼ੀ ਵੱਲ। ਅਤੇ ਹੁਣ ਮੈਂ ਕੱਪੜੇ ਜਿਹੜੇ ਨਾ ਨਿਤਾਰ ਲੈਂਦੀ ਹਾਂ, ਨਿਤਾਰ ਕੇ ਫਿਰ ਤਾਰ 'ਤੇ ਪਾਉਂਦੀ ਹਾਂ, ਧੁੱਪ ਨਿਕਲੀ ਫਿਰ ਤਾਂ ਸੁੱਕ ਜਾਣਗੇ, ਜੇ ਧੁੱਪ ਨਾ ਨਿਕਲੀ ਫਿਰ ਤਾਂ ਅੱਜ ਨਹੀਂ ਕੱਪੜੇ ਸੁੱਕਦੇ, ਕਿਉਂਕਿ ਬਾਜੂਜ਼ਮਾਂ 'ਤੇ ਸਪਿਨਰ ਹੈ, ਬਾਜੂਜ਼ਮਾਂ 'ਤੇ ਸੁੱਕ ਜਾਂਦੇ ਆ ਕੱਪੜੇ, ਅਤੇ ਅਸੀਂ ਵੀ ਲਾਂਗੇ ਇਨਸ਼ਾਅੱਲਾ। ਅੱਛਾ ਜੀ, ਅੱਲਾ ਦਾ ਸ਼ੁਕਰ ਆ ਸੂਰਜ ਨਿਕਲਿਆ ਆ, ਇੰਨੇ ਜ਼ਿਆਦਾ ਮੈਂ ਕੱਪੜੇ ਧੋਤੇ ਆ, ਇੰਨੇ ਜ਼ਿਆਦਾ ਐਡ ਦੁਪੱਟੇ ਦੇ ਉੱਪਰ ਮੈਂ ਜਿਹੜਾ ਨਾ ਫੋਲੇ ਤਾਰ ਜਿਹੜੀ ਨਾ ਛੋਟੀ ਸੀ ਆ ਪੁਣੇ ਗਰਮ ਚਾਦਰ ਦੇ ਉੱਪਰ ਫੋਲੇ ਆ, ਜਾਂ ਚਾਰਪਾਈਆਂ ਦੀਆਂ ਚਾਦਰਾਂ ਵੀ ਜਿਹੜੀਆਂ ਧੋਣੀਆਂ ਸੀ, ਅਤੇ ਐਸੇ ਜਗ੍ਹਾ 'ਤੇ ਮੈਂ ਧੋਤੇ ਆ ਕਿਉਂਕਿ ਪਾਣੀ ਜਿਹੜਾ ਨਾ ਸਬਜ਼ੀ ਨਹੀਂ ਜਾਵੇ, ਇਹ ਚਾਦਰਾਂ ਲੈਗੀ ਬਨੈਨਾ ਸੌਕਸ ਤਾਰਾਂ ਜਿਹੜੀਆਂ ਨਾ ਦੋ ਛੋਟੀਆਂ ਪੈ ਗਈਆਂ, ਅਤੇ ਜਦੋਂ ਇਨਸ਼ਾਅੱਲਾ ਮੈਂ ਮਸ਼ੀਨ ਦਾ ਹਿਸਾਬ ਕਿਤਾਬ ਉੱਪਰ ਕਰਨਾ ਨਾ, ਅਤੇ ਫਿਰ ਉੱਪਰ ਤਾਰਾਂ ਬਣਾਉਂਗੀ, ਕਿਉਂਕਿ ਇਸ ਜਗ੍ਹਾ ਦੇ ਉੱਪਰ ਨਾ ਬਣਿਆ ਹੋਇਆ ਵਾ ਵਾਸ਼ਰੂਮ ਦਾ ਅੱਗੇ ਹਿਸਾਬ ਕਿਤਾਬ, ਕੱਪੜੇ ਸਾਰੇ ਧੁੱਪ ਗਏ ਆ, ਮਸ਼ੀਨ ਵੀ ਧੋ ਕੇ ਰੱਖ ਲਈ ਆ, ਹੁਣ ਧੁੱਪੇ ਰੱਖੀ ਥੋੜ੍ਹੀ ਖੁਸ਼ਕ ਹੋ ਜੂਗੀ ਨਾ ਫਿਰ ਅੰਦਰ ਰੱਖੂੰਗੀ, ਇਹ ਮਸ਼ੀਨ ਉਸ ਅੰਦਰ ਨਹੀਂ ਰੱਖਣੀ, ਅਤੇ ਜਿਹੜਾ ਨਾ ਇੱਥੇ ਰੱਖੂੰਗੀ ਹਾਲ ਦੇ ਵਿੱਚ ਇਨਸ਼ਾਅੱਲਾ। ਇਨਸ਼ਾਅੱਲਾ ਦਰਵਾਜ਼ਿਆਂ ਦਾ ਹਿਸਾਬ ਕਿਤਾਬ ਜਿਹੜਾ ਨਾ ਸਾਈਜ਼ ਦੀ 30 ਦਰਵਾਜ਼ਿਆਂ ਦੀ, ਇਨਸ਼ਾਅੱਲਾ 15-20 ਦਿਨਾਂ ਤੀਕਰ ਨਾ ਦਰਵਾਜ਼ੇ ਲੱਗ ਜਾਣਗੇ, ਅੱਲਾ ਤਾਲਾ ਦੀ ਰਹਿਮਤ ਨਾ ਭੈਣਾਂ ਭਰਾਵਾਂ ਦੀ ਦੁਆ ਦੀ ਵਜ੍ਹਾ ਤੋਂ। ਅਤੇ ਕੱਪੜੇ ਧੁੱਪ ਗਏ, ਹੁਣ ਮੈਂ ਨਾ ਇੱਧਰ ਜਿਹੜੀ ਚਾਰਪਾਈ ਡਾਈ ਆ ਇੱਥੇ ਬਹਿ ਕੇ ਮੈਂ ਸੇਕਣੀ ਹਾਂ ਧੁੱਪ, ਅਤੇ ਵੀਡੀਓ ਦਾ ਐਂਡ ਮੈਂ ਇੱਥੇ ਕਰਦੀ ਹਾਂ, ਇਸ ਸਾਡੀ ਆਈ ਜੀ ਵੀਡੀਓ। ਸੁਬਹਾ ਸੁਬਹਾ ਅੱਜ ਮੈਂ ਸਾਰੇ ਕੰਮ ਨਿਬੇੜ ਦਿੱਤੇ ਕਿਉਂਕਿ ਅੱਜ ਮੈਂ ਟਾਈਮ ਨਾਲ ਉੱਠੀ ਸੀ। ਅਗਰ ਇਹ ਵੀਡੀਓ ਸਾਡੇ ਭੈਣ ਭਾਈਆਂ ਨੂੰ ਅੱਛੀ ਲੱਗੇ ਲਾਈਕ ਕਰਿਓ ਔਰ ਸ਼ੇਅਰ ਕਰਿਓ, ਸਾਨੂੰ ਦਿਓ ਇਜਾਜ਼ਤ, ਰੱਬ ਸੁਣਨ ਦੇ ਹਵਾਲੇ, ਰੱਬ ਰੱਖ, ਅੱਲਾ ਹਾਫਿਜ਼।